ਦੁੱਧ ਪੀ ਲਓ ਮੈਂ ਤਾਂ ਦੁੱਧ ਪੀਂਦਾ ਪਿਆ ਮਈਏ ਆਂਦੇ ਪਏ ਪੁੱਤ ਪੀ ਲਾ ਮੈਨੂੰ ਇਹਨਾਂ ਨੇ ਪੱਠੇ ਨਹੀਂ ਖਾਣ ਦੇਣੇ ਚੁੱਪ ਕਰ ਜਾ ਮੈਨੂੰ ਪੱਠੇ ਖਾਣ ਦੇ ਤੂੰ ਦੁੱਧ ਪੀ ਲਾ ਚੁੱਪ ਕਰਕੇ ਨਹੀਂ ਅੰਮੀ ਮੈਂ ਦੁੱਧ ਪੀਂਦਾ ਪਿਆ ਅੱਜ ਮਈਆ ਮਿੱਠਾ ਮਿੱਠਾ ਦੁੱਧ ਆ ਅੰਮੀ ਦੁੱਧ ਮਾਂ ਪੜਨਾ ਮੈਂ ਫੜਨਾ ਜਾ ਫਿਰ ਤੈਨੂੰ ਅੱਗੇ ਸਾਹ ਚੜਿਆ ਤੂੰ ਅੰਬ ਫੜਨੇ ਜਾ ਕੇ ਨਹੀਂ ਮੈਂ ਫੜ ਲੂੰਗੀ ਉਹ ਜਾ ਪਰ ਕੁੱਤੀਏ ਜੀ ਹੈ ਸ਼ਰਮ ਕਰੋ ਮੈਂ ਤੇਰੀ ਬੀਵੀ ਹੈ ਉਹ ਜਾ ਪਰ ਬੀਵੀ ਦੀ ਹੈ ਬੱਚੀਏ ਮੈਂ ਫੜਨਾ ਪਹਿਲੇ ਖਰਗੋਸ਼ ਨੂੰ ਨਹੀਂ ਮੈਂ ਭੁੱਖੀ ਹੈ ਮੈਂ ਪਹਿਲੇ ਖਾਣਾ ਮੈਨੂੰ ਨਹੀਂ ਪਤਾ ਨਹੀਂ ਮੈਂ ਪਹਿਲੇ ਫੜਨਾ ਤੈਨੂੰ ਪਤਾ ਹੈ ਕਿ ਉਹ ਮੈਂ ਪਹਿਲੇ ਫੜਨਾ ਹਾਂ ਮੈਨੂੰ ਪਤਾ ਵਾ ਖਰਗੋਸ਼ ਆ ਮੈਂ ਫੜੂ ਉਹਨੂੰ ਨਹੀਂ ਤੇਰੇ ਹੱਥ ਨਹੀਂ ਆਣਾ ਆ ਵੇਖ ਲਾ ਦੇਖ ਲਾ ਤੇਰੇ ਕਿਵੇਂ ਆਵਾਜ਼ਾਂ ਪੈਂਦੀਆਂ ਮੈਂ ਫੜਨਾ ਇਹਨੂੰ ਮੈਨੂੰ ਫੜਨ ਦੇ ਨਹੀਂ ਮੈਂ ਫੜਨਾ ਮੈਂ